ਪਹੁੰਚਾ ਦਿੱਤਾ। ਇਹ ਬੰਦਾ ਪਤਾ ਕੀ ਆਉਂਦਾ, ਅੱਲਾ ਨੇਕੀ ਤਾਂ ਮੈਂ ਕੀਤੀ ਕੋਈ ਨਹੀਂ, ਕਿਉਂਕਿ ਜਦੋਂ ਬੰਦੇ ਦੀ ਰੂਹ ਨਿਕਲ ਜਾਂਦੀ ਹੈ ਸਿਲਸਿਲਾ ਖਤਮ ਹੋ ਜਾਂਦਾ ਨੇਕੀ ਬੁਰਾਈ ਦਾ। ਅੱਲਾ ਨੇਕੀ ਮੈਂ ਕੀਤੀ ਕੋਈ ਨਹੀਂ, ਇਹ ਮੇਰਾ ਮਰਤਬਾ ਜੰਨਤ ਕਿਵੇਂ ਵੱਧ ਗਿਆ ਹੈ। ਤੇ ਅੱਲਾ ਫਰਮਾਉਂਦੇ ਨੇ ਉਹ ਮੇਰੇ ਬੰਦੇ ਜਿਹੜੀ ਔਲਾਦ ਪਿੱਛੇ ਛੱਡ ਕੇ ਆਇਆ, ਜਿਸ ਔਲਾਦ ਨੂੰ ਦੀਨ ਵਾਲੇ ਪਾਸੇ ਲਾ ਕੇ ਆਇਆ, ਜਿਸ ਔਲਾਦ ਨੂੰ ਕੁਰਾਨ ਵਾਲੇ ਪਾਸੇ ਲਾ ਕੇ ਆਇਆ, ਮੀਆਂ ਵਾਲੀ ਬੰਗਲੇ ਵਾਲਿਆ ਰੱਬ ਦਾ ਵਾਸਤਾ ਹੈ, ਆਪਣੇ ਬੱਚਿਆਂ ਨੂੰ ਕੁਰਾਨ ਦੀ ਤਾਲੀਮ ਦਿਲਵਾਓ, ਆਪਣੇ ਬੱਚਿਆਂ ਨੂੰ ਕੁਰਾਨ ਦੀ ਤਾਲੀਮ ਤੋਂ ਆਸ਼ਨਾ। ਮੈਂ ਮੁਖਾਲਫ ਨਹੀਂ ਦੁਨਿਆਵੀ ਤਾਲੀਮ ਦਾ, ਇਹਨਾਂ ਨੂੰ ਮੈਟ੍ਰਿਕ ਕਰਵਾਓ, FA ਕਰਵਾਓ, BA ਕਰਵਾਓ, ਇਹਨਾਂ ਨੂੰ ਡਾਕਟਰ ਬਣਾਓ, ਇੰਜੀਨੀਅਰ ਬਣਾਓ, ਪਰ ਰੱਬ ਦਾ ਵਾਸਤਾ ਜੇ ਸਭ ਤੋਂ ਪਹਿਲਾਂ ਇਹਨਾਂ ਨੂੰ ਕੁਰਾਨ ਪੜ੍ਹਾਓ, ਸਭ ਤੋਂ ਪਹਿਲਾਂ ਇਹਨਾਂ ਨੂੰ ਕੁਰਾਨ ਦੀ ਤਾਲੀਮ ਦਿਲਵਾਓ। ਅੱਲਾ ਫਰਮਾਉਂਦੇ ਨੇ ਮੇਰੇ ਬੰਦੇ ਜਿਹੜੀ ਔਲਾਦ ਨੂੰ ਕੁਰਾਨ ਵਾਲੇ ਪਾਸੇ ਲਾ ਕੇ ਆਇਆ ਸੀ, ਦੀਨ ਵਾਲੇ ਪਾਸੇ ਲਗਾ ਕੇ ਆਇਆ ਸੀ, ਹੁਣ ਉਹ ਤੇਰੀ ਔਲਾਦ ਇੰਨੀ ਜੋਗੀ ਹੋ ਗਈ ਹੈ। ਦੁਆ ਉਹ ਕਰਦੇ ਨੇ, ਦੁਆ ਉਹ ਕਰਦੇ ਨੇ, ਜੰਨਤ ਵਿੱਚ ਮਰਤਬੇ ਤੇਰੇ ਵੱਧਦੇ ਜਾ ਰਹੇ ਨੇ। ਯਾਰ ਕੰਮ ਅਜ ਕੰਮ ਇੰਜ ਦੀ ਔਲਾਦ ਦੀ ਤਰਬੀਅਤ ਕਰ, ਮਰ ਸਾਰਿਆਂ ਨਹੀਂ ਜਾਣਾ ਕਿਸੇ ਇੱਥੇ ਰਹਿਣਾ, ਹੌਲੀ ਹੌਲੀ ਬੋਲ ਦਿਓ ਜਿਵੇਂ ਤੁਸੀਂ ਸਦਾ ਇੱਥੇ ਰਹਿਣਾ, ਕਿਸੇ ਇੱਥੇ ਰਹਿਣਾ, ਮਰ ਸਾਰਿਆਂ ਹੀ ਜਾਣਾ ਇੰਜ ਦੀ ਔਲਾਦ ਪਿੱਛੇ ਛੱਡ ਕੇ ਜਾ, ਜਿਹੜੀ ਕਦੀ ਤੇ ਰੱਬ ਦੇ ਸਾਹਮਣੇ ਹੱਥ ਚੁੱਕ ਕੇ ਇਹ ਦੁਆ ਕਰ ਛੱਡਿਆ ਕਰ, ਅਰਸ਼ਾਂ ਵਾਲਿਆ ਰੱਬਾ ਰੱਬਾ ਨਾਲ ਫਿਰ ਲਈ ਵਾਲੀ ਵਾਲੀ ਦਈਆ, ਅੱਲਾ ਮੈਨੂੰ ਵੀ ਮਾਫ ਕਰ ਦੇ ਤੇ ਮੇਰੇ ਮਾਪਿਆਂ ਨੂੰ ਵੀ ਮਾਫ ਫਰਮਾ ਦੇ, ਅੱਲਾ ਮੈਨੂੰ ਵੀ ਮਾਫ ਕਰ ਦੇ ਮੇਰੇ ਵਾਲਿਦੈਨ ਨੂੰ ਵੀ ਮਾਫ ਫਰਮਾ ਦੇ, ਇੰਜ ਦੀ ਔਲਾਦ ਪਿੱਛੇ ਛੱਡ ਕੇ ਜਾ। ਅੱਲਾ ਅੱਲਾ ਮੇਰੇ ਪਾਕ ਪੈਗੰਬਰ ਅਲੀ ਸਲਾਮ ਦਾ ਸਹਾਬੀ ਏਡੀ ਸੋਹਣੀ ਆਵਾਜ਼ ਨਾਲ ਕੁਰਾਨ ਪੜ੍ਹਦਾ ਹੈ ਪਿਆ, ਔਰ ਵੈਸੇ ਵੀ ਮੇਰੇ ਆਕਾ ਨੇ ਫਰਮਾਇਆ ਕੁਰਾਨ ਨੂੰ ਸੋਹਣੀ ਆਵਾਜ਼ ਨਾਲ ਪੜ੍ਹਿਆ ਕਰੋ, ਕੁਰਾਨ ਨੂੰ ਅੱਛੀ ਆਵਾਜ਼ ਨਾਲ ਪੜ੍ਹਿਆ ਕਰੋ। ਮੱਲਮ ਯਤਾ ਖੰਨਾ, ਹਦੀਸ ਪਾਕ ਦੇ ਅਲਫਾਜ਼, ਮੱਲਮ ਯਤਾ ਖੰਨਾ ਬਿਲ ਕੁਰਾਨ ਫਲੈਸਾ ਮਿੰਨਾ, ਮੇਰੇ ਆਕਾ ਫਰਮਾਉਂਦੇ ਨੇ ਜਿਹੜਾ ਕੁਰਾਨ ਨੂੰ ਸੋਹਣੀ ਆਵਾਜ਼ ਨਾਲ ਨਹੀਂ ਪੜ੍ਹਦਾ, ਫਲੈਸਾ ਮਿੰਨਾ, ਉਹ ਬੰਦਾ ਸਾਡੇ ਵਿੱਚੋਂ ਹੀ ਨਹੀਂ। ਅੱਲਾ ਅੱਲਾ ਪਿਆਰੇ ਪੈਗੰਬਰ ਅਲੀ ਸਲਾਤੋ ਸਲਾਮ ਦੇ ਸਹਾਬੀ, ਇੱਕ ਦਿਨ ਨਾ ਹਜ਼ਰਤ ਅਬੂ ਮੂਸਾ ਅਸ਼ਾਰੀ ਰਜ਼ੀ ਅੱਲਾਹ ਤਾਲਾ ਅਨਹੁ ਸਫ਼ਰ ਦੇ ਦੌਰਾਨ ਰਾਤ ਦਾ ਸੰਨਾਟਾ, ਰਾਤ ਦੀ ਤਾਰੀਕੀ ਹੈ, ਤੇ ਰਾਤ ਦਾ ਫਾਇਦਾ ਉਠਾ ਕੇ ਹਜ਼ਰਤ ਅਬੂ ਮੂਸਾ ਅਸ਼ਾਰੀ ਨੇ ਅੱਲਾ ਦੇ ਕੁਰਾਨ ਦੀ ਤਿਲਾਵਤ ਸ਼ੁਰੂ ਕਰ ਦਿੱਤੀ ਹੈ। ਸਿਹਾਬਾ ਦੇ ਜ਼ੌਕ ਤੋਂ ਵੀ ਕੁਰਬਾਨ ਜਾਈਏ, ਸਾਡੇ ਤੇ ਬੇੜਾ ਗਰਕ ਕਰ ਦਿੱਤਾ ਨੈੱਟ ਨੇ, ਯੂਟਿਊਬ ਨੇ, ਵਟਸਐਪ, ਫੇਸਬੁੱਕ, ਉਹ ਬੱਚੇ ਤੇ ਦੂਰ ਦੀ ਗੱਲ, ਸਾਡੇ ਬਾਬਿਆਂ ਦੀਆਂ ਰਾਤਾਂ ਸਾਇਆ ਹੋ ਜਾਂਦੀਆਂ ਨੇ ਫੇਸਬੁੱਕ ਚਲਾਉਂਦੇ। ਹੁੰਦਾ ਸੀ ਇੱਕ ਦੌਰ ਕਿਤੇ ਇਤਫਾਕ ਹੋਣਾ ਬਜ਼ੁਰਗਾਂ ਨੇ ਮਸਜਿਦ ਜਾਣ ਦਾ, ਤਹੱਜਦ ਕਾਇਮ, ਇੱਕ ਬਾਬਾ ਜੀ ਉਸ ਨੂੰ ਘਰੇ ਬੈਠੇ ਨੇ, ਨਾਲੇ ਰੋਈ ਜਾਂਦੇ ਨੇ ਨਾਲੇ ਦੁਆ ਕਰੀ ਜਾਂਦੇ ਨੇ, ਇੱਕ ਬਾਬਾ ਜੀ ਦੂਸਰੀ ਨੂੰ ਘਰੇ ਬੈਠੇ ਨੇ ਨਾਲੇ ਨਫਲ ਪੜ੍ਹੀ ਜਾਂਦੇ ਨੇ ਨਾਲੇ ਰੋਈ ਜਾਂਦੇ ਨੇ। ਕਮ ਅਜ਼ ਕਮ ਇੱਕ ਸਾਫ ਤਹੱਜਦ ਟਾਈਮ ਹੋਇਆ ਕਰਦੀ ਸੀ। ਹੈ ਸੀ ਇੱਕ ਦੌਰ ਜਦੋਂ ਮਸਜਿਦਾਂ ਕੱਚੀਆਂ ਸਨ ਅਤੇ ਨਮਾਜ਼ੀ, ਮਸਜਿਦਾਂ ਕੱਚੀਆਂ ਅਤੇ ਨਮਾਜ਼ੀ ਪੱਕੇ। ਹੁਣ ਅਲਹਮਦੁਲਿਲਾ ਮਸਜਿਦਾਂ ਖੂਬਸੂਰਤ ਨੇ, ਅੱਲਾ ਇਹਨਾਂ ਨੂੰ ਹੋਰ ਖੂਬਸੂਰਤ ਬਣਾਏ, ਹੁਣ ਮਸਜਿਦਾਂ ਪੱਕੀਆਂ ਅਤੇ ਨਮਾਜ਼ੀ ਸਾਡੇ ਵਰਗੇ। ਦੁਆ ਕਰੋ ਅੱਲਾ ਉਹ ਪੁਰਾਣੀ ਬਹਾਰ ਦੁਬਾਰਾ ਪੈਦਾ ਫਰਮਾ ਦੇ।
اللہ پرانی بہار دوبارہ لوٹا دے. اللہ اللہ حضرت ابو موسیٰ اشعری قرآن پڑھ دینے پہ قرآن دی تلاوت کر دینے پہ تے اندھیرے دا ہی فائدہ اٹھا کے نا میرے پاک پیغمبر علیہ السلام قرآن سنن لگ پے نے فارغ ہوئے تے میرے آقا فرما دے نے ابو موسیٰ انج لگدا جویں اللہ نے تینوں جناب داؤد علیہ السلام دی آواز دا کوئی حصہ عطا کر دیتا ہے انج محسوس ہوندا ہے. اور جناب داؤد علیہ السلام دی آواز جدو زبور دی تلاوت کر دے ایڈی سریلی آواز جناب داؤد علیہ السلام دی ایڈی میٹھی آواز جدو زبور دی تلاوت کر دے پہاڑاں دے پتھر بھی نال گونج کے تلاوت شروع کر دیا کر دے پہاڑاں دے پتھر بھی حضرت داؤد علیہ السلام دی آواز اندر آواز ملا کے اللہ دے تسبیحات شروع کر دین دے نے. اور ایتھے ہی بات نہیں چل دے پرندے روک جاندے کہ جناب داؤد علیہ السلام دی آواز نال آواز ملا کے اللہ دی حمد بیان کرن لگ پیندے. اینی پیاری آواز اور جس دے تے ایک کتاب نازل ہوئی ہے او دی آواز آپ کتنی اچھی ہوئے گی. اللہ اللہ میرے پاک پیغمبر علیہ الصلوۃ والسلام دے صحابہ قرآن نو کس انداز نال سمجھ دے نے قرآن کس انداز نال پڑھے آئے صحابہ آندے نے اسی دس دس آیتاں آمینہ دلال کولو سبق لیندے ایک وے قرآن پانچ سپارے جی میں دیہاڑی چ پڑھ دیتے نے میں ٹھیک ہے قرآن دی تلاوت کرنا ایک وے کہ قرآن نو سمجھ کے پڑھنا صحابہ آندے نے اسی دس آیت آمینہ دلال کولو سبق لیندے پھر اونوں یاد کر دے پھر او دے تے عمل کر دے تے پھر اگو سبق لیندے دس دس آیتاں صحابہ سبق لیندے پھر او دے تے عمل کر دے تے پھر اگو بڑھ دے. اللہ اللہ قرآن دا جدو کوئی مقام نازل ہویا ہے تے اے نہیں کہ صحابہ پریشان ہو گئے نے کہ پتہ نہیں کیڑا نواں حکم آن لگا ہے پتہ نہیں کیڑی نمی گل نہیں جدو بھی کوئی حکم آیا صحابہ نے خوش دلی نال محبت نال خوشی دا اظہار کیتا ہے. قرآن دا کوئی سب تو پہلے مخاطب بھی قرآن دے صحابہ نے اور سب تو پہلا عمل بھی صحابہ نے کر کے دکھایا ہے. قرآن دا اے مقام نازل ہویا وَيُسِرُونَ عَلَىٰ أَنفُسِهِمْ وَلَوْ كَانَ بِهِمْ خَصَاصَةٌ قرآن دا اے مقام نازل ہویا ہے تے میرے پاک پیغمبر علیہ السلام دے صحابہ جڑے مکے او ہجرت کر کے مدینہ طیبہ تشریف لے گئے نے مکے او آن والے مہاجر نے مدینے چ رہن والے انصار نے میرے پاک پیغمبر نے مواخات قائم کر دیتی ہے بھائی چارہ قائم کر دیتا ہے آپ نے اخوت تے بھائی چارے دی مثال پیش کر دیتی ہے. ایک مہاجر بیٹھا ہے تے ایک انصاری بیٹھا ہے انصاری سے ابھی آندا ہے جناب تسی مکیو لٹے پھٹے آئے ہو تواڈے پلے شے کوئی نہیں میرے دو مکان نے ایک مکان تسی لے لو تے اپنی زندگی آرام نال بسر کرو جاؤ ہاں کہ دنیا دا ایسا خطہ پیش کرو کہ جتھے انج دی مثال پیش ہو سکے ایک توں لے لے ایک میں رکھ لینا وا تے ساڈے والا حال تے نہیں نا لو جی میری دکان تے ویلی رہندی ہے تے نال دی دکان دا تھڑا بھریا ہی رہندا ہے او لو جی ساڈی دکان تے کدی گاہک آیا ہی نہیں پتہ نہیں کی ہو گیا ساڈی دکان تے تے دوسری دکان تو رش ہی نہیں مکدا اے ساڈا تہاڈا زین ہے جو حصے داری رزق رب نے مقرر کر دیتا ہے او حصے داری رزق تینوں مل کے ہی رہنا ہے
ਉਹ ਤੇਰੀ ਜੇਬ ਵਿੱਚ ਜਾ ਕੇ ਹੀ ਰਹਿਣਾ ਹੈ। ਜਿਹੜੀ ਇੱਜ਼ਤ ਅੱਲਾ ਨੇ ਤੇਰੇ ਹਿੱਸੇ ਦੀ ਲਿਖੀ ਹੈ ਉਹ ਇੱਜ਼ਤ ਤੇਰੇ ਹਿੱਸੇ 'ਚ ਤੈਨੂੰ ਲੱਭ ਕੇ ਹੀ ਰਹਿਣੀ ਹੈ। ਇਹ ਸਾਡਾ ਦਿਨ ਜਨਾਬ ਫਲਾਣੇ ਦੀ ਦੁਕਾਨ 'ਤੇ ਗਾਹਕ ਬੜੇ ਨੇ, ਸਾਡੀ ਦੁਕਾਨ 'ਤੇ ਤਾਂ ਗਾਹਕ ਆਉਂਦਾ ਹੀ ਕੋਈ ਨਹੀਂ। ਉਹ ਸੋਹਣਿਆ ਇਹ ਤਕਸੀਮ ਰੱਬੁਲ ਆਲਮੀਨ ਦੀ ਹੈ, ਤਕਸੀਮ ਰੱਬ ਦੀ ਹੈ। ਔਰ ਕਿਹੜੇ ਵੇਲੇ ਯਾਦ ਆ ਗਏ ਉਲਫਤ ਅੱਲਾ ਉਹਦੀ ਕਬਰ 'ਤੇ ਵੀ ਕਰੋੜਾ ਰਹਿਮਤਾਂ ਨਾਜ਼ਲ ਫਰਮਾਏ। ਫਰਮਾਉਂਦੇ ਨੇ ਕਿਤੇ ਚਿਹਰੇ ਚੋ ਚੋ ਕਰਦੇ ਨੇ, ਕਿਤੇ ਚਿਹਰੇ ਚੋ ਚੋ ਕਰਦੇ ਨੇ, ਕਿਤੇ ਰੰਗੀ ਰਹਿੰਦੇ ਉੱਡੇ ਨੇ, ਕਈ ਵਿੱਚ ਬੜਾ ਪੇਮ ਜਵਾਨ ਦਿਸ, ਕਈ ਵਿੱਚ ਜਵਾਨੀ ਬੁੱਢੇ ਨੇ, ਕਈ ਵਿੱਚ ਬੜਾ ਪੇ ਜਵਾਨ ਦਿਸ, ਕਈ ਵਿੱਚ ਜਵਾਨੀ ਬੁੱਢੇ ਨੇ, ਕਿਤੇ ਅਗਲੇ ਡੰਗ ਲਈ ਜੁੜਦੀ ਨਹੀਂ, ਕਈ ਦਿੰਦੇ ਫਿਰਦੇ ਛੱਟੇ ਨੇ, ਕਈ ਹੁਕਮ ਚਲਾਉਂਦੇ ਫਿਰਦੇ ਨੇ, ਕਈ ਖਾਂਦੇ ਫਿਰਦੇ ਠੁੱਡੇ ਨੇ, ਕਿਤੇ ਟਾਂਗੇ ਜੋਗੇ ਪੈਸੇ ਨਹੀਂ, ਕਿਤੇ ਟਾਂਗੇ ਜੋਗੇ ਪੈਸੇ ਨਹੀਂ, ਕਈ ਚਾੜ ਜਹਾਜ਼ੀ ਉੱਡੇ ਨੇ। ਵਾ ਮੌਲਾ ਤੂੰ ਆਪਣੀਆਂ ਕੁਦਰਤਾਂ ਦੇ ਕੈਸੇ ਸੋਹਣੇ ਨਕਸ਼ੇ ਕੱਟੇ ਨੇ, ਹੈ ਕੋਈ ਵੱਲ ਅੰਗੂਰਾਂ ਦੀ ਹੈ, ਕੁਝ ਮਿੱਠੇ ਨੇ ਕੁਝ ਖੱਟੇ ਨੇ। ਔਰ ਤਕਸੀਮ ਰੱਬੁਲ ਆਲਮੀਨ ਦੀ ਹੈ, ਹੱਥ ਲਾਇਆ ਮੈਲੇ ਹੁੰਦੇ ਕਈ, ਹੱਥ ਲਾਇਆ ਮੈਲੇ ਹੁੰਦੇ ਕਈ, ਕਈ ਤਵੇ ਤੋਂ ਹੁੰਦੇ ਕਾਲੇ ਨੇ, ਕਈ ਮਾਰੇ ਹੋਏ ਨਸੀਬਾਂ ਦੇ, ਕਈ ਬਹੁਤੇ ਕਰਮਾ ਵਾਲੇ ਨੇ, ਕਈ ਮਾਰੇ ਹੋਏ ਨਸੀਬਾਂ ਦੇ, ਕਈ ਬਹੁਤੇ ਕਰਮਾ ਵਾਲੇ ਨੇ। ਓਏ ਹੈ ਇੱਕੋ ਹੀ ਮਾਂ ਦੇ ਦੋ ਬੇਟੇ ਨੇ, ਸਕੇ ਭਰਾ ਨੇ, ਇੱਕ ਨੇ ਰੇੜੀ ਲਾਈ ਏ ਤੇ ਦੂਜਾ ਅਰਬਾਂ ਕਰੋੜਾਂ 'ਚ ਖੇਲਣ ਡਿਆ ਏ, ਪਰ ਤਕਸੀਮ ਕਿਹਦੀ ਏ? ਹੱਥ ਲਾਇਆ ਮੈਲੇ ਹੁੰਦੇ ਕਈ, ਕਈ ਤਵੇ ਤੋਂ ਹੁੰਦੇ ਕਾਲੇ ਨੇ, ਕਿਤੇ ਲੱਸੀ ਪੀਣ ਨੂੰ ਮਿਲਦੀ ਨਹੀਂ, ਕਈਆਂ ਕੁੱਤੇ ਦੁੱਧੀ ਪਾਲੇ ਨੇ, ਕਿਤੇ ਲੱਸੀ ਪੀਣ ਨੂੰ ਮਿਲਦੀ ਨਹੀਂ। ਤਕਸੀਮ ਰੱਬੁਲ ਆਲਮੀਨ ਦੀ ਹੈ। ਯਾਰ ਮੇਰੇ ਤੇਰੇ ਮੁਆਸ਼ਰੇ ਦੇ ਅੰਦਰ ਹੈ ਨੇ ਐਸੇ ਲੋਕ ਵੀ। ਇੱਕ ਦੋਸਤ ਨੇ ਨਾ ਬੜਾ ਅਜੀਬ ਵਾਕਿਆ ਸੁਣਾਇਆ। ਕਹਿਣ ਲੱਗੇ ਕਾਲਜ ਦੀ ਇੰਤਜ਼ਾਮੀਆਂ, ਕਾਲਜ ਦੀ ਕਮੇਟੀ ਜਿਹੜੀ ਹੈ, ਉਹਨਾਂ ਆਖਿਆ ਜੀ ਬੱਚੀਆਂ ਦੇ ਬੈਗਾਂ ਦੀ ਤਲਾਸ਼ੀ ਲਈ ਜਾਏ, ਕਿਸੇ ਬੱਚੀ ਨੂੰ ਮੋਬਾਈਲ ਰੱਖਣ 'ਤੇ ਪਾਬੰਦੀ ਹੈ। ਇੰਤਜ਼ਾਮੀਆਂ ਨੇ ਛਾਪਾ ਮਾਰਿਆ, ਬੱਚੀਆਂ ਦੇ ਬੈਗਾਂ ਦੀ ਤਲਾਸ਼ੀ ਲਈ ਗਈ ਅਤੇ ਇੱਕ ਬੱਚੀ ਇਹਨੇ ਆਪਣਾ ਬੈਗ ਇੰਝ ਆਪਣੇ ਬਾਜ਼ੂ ਦੇ ਅੰਦਰ ਸਮੇਟਿਆ ਹੈ। ਕਹਿਣ ਲੱਗੇ ਬੇਟਾ ਬੈਗ ਜ਼ਰਾ ਚੈੱਕ 'ਤੇ ਕਰਵਾ। ਕਹਿਣ ਲੱਗੀ ਮੈਂ ਬੈਗ ਨਹੀਂ ਦੇਣਾ। ਇਹ ਨਾਲ ਦੀਆਂ ਸਹੇਲੀਆਂ ਕਹਿਣ ਲੱਗੀਆਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ, ਤਰ੍ਹਾਂ ਤਰ੍ਹਾਂ ਦੀਆਂ ਬਾਤਾਂ। ਲਓ ਜਨਾਬ ਇਹ ਹੈ ਹੀ ਇੰਜ ਦੀ ਹੈ, ਇਹ ਆਪਣਾ ਇਸੇ ਵਜ੍ਹਾ ਤੋਂ ਹੀ ਬੈਗ ਦੀ ਤਲਾਸ਼ੀ ਨਹੀਂ ਦਿਲਵਾ ਰਹੀ। ਇੰਤਜ਼ਾਮੀਆਂ ਨੇ ਬਿਲ ਆਖਰ ਇਹਦੇ ਕੋਲੋਂ ਬੈਗ ਛੀਨਿਆ, ਇਹਦੇ ਬੈਗ ਦੀ ਜ਼ਿਪ ਖੋਲੀ ਤੇ ਵਿੱਚੋਂ ਸੁੱਕੀਆਂ ਰੋਟੀਆਂ ਦੇ ਟੁਕੜੇ ਨਿਕਲ ਆਏ ਨੇ, ਸੁੱਕੀਆਂ ਰੋਟੀਆਂ ਦੇ ਟੁਕੜੇ। ਕਹਿਣ ਲੱਗੇ ਬੇਟਾ ਖਰੀਅਤ ਹੈ ਨਾ? ਕਹਿਣ ਲੱਗੀ ਮੈਨੂੰ ਪੜ੍ਹਾਈ ਦਾ ਬੜਾ ਸ਼ੌਕ ਹੈ, ਮੈਨੂੰ ਪੜ੍ਹਾਈ ਦਾ ਬੜਾ ਸ਼ੌਕ ਹੈ,
ਮੇਰੇ ਮਾਂ ਬਾਪ ਉਹਨਾਂ ਦੇ ਅਖਰਾਜਾਤ ਇੰਨੇ ਜੋਗੇ ਨਹੀਂ ਉਹ ਮੇਰੀ ਪੜ੍ਹਾਈ ਦਾ ਖਰਚਾ ਉਠਾ ਸਕਣ, ਮੇਰੀ ਤਾਲੀਮ ਜਾਰੀ ਰੱਖ ਸਕਣ। ਮੇਰੀਆਂ ਸਹੇਲੀਆਂ ਜਦੋਂ ਕੰਟੀਨ 'ਤੇ ਜਾਂਦੀਆਂ ਨੇ ਇਹ ਖਾਣਾ ਖਾ ਲੈਂਦੀਆਂ ਨੇ, ਮੈਂ ਸੁੱਕੀਆਂ ਰੋਟੀਆਂ ਦੇ ਟੁਕੜੇ ਜਿਹੜੇ ਬਚ ਜਾਂਦੇ ਨੇ ਆਪਣੇ ਬੈਗ 'ਚ ਜਮ੍ਹਾਂ ਕਰ ਲੈਂਦੀ ਹਾਂ। ਉਹ ਜਦੋਂ ਭੁੱਖ ਲੱਗਦੀ ਹੈ ਮੈਂ ਆਪਣੀ ਬੈਗ 'ਚੋਂ ਉਹ ਸੁੱਕੀ ਰੋਟੀ ਦੇ ਟੁਕੜੇ ਖਾ ਕੇ ਅਤੇ ਗੁਜ਼ਾਰਾ ਕਰ ਲੈਂਦੀ ਹਾਂ। ਹੈ ਮੇਰੇ ਤੇਰੇ ਮੁਆਸ਼ਰੇ ਦੇ ਅੰਦਰ ਐਸੀ ਤਕਸੀਮ ਵੀ ਹੈ, ਕਿਤੇ ਲੱਸੀ ਪੀਣ ਨੂੰ ਲੱਭਦੀ ਨਹੀਂ ਹੈ, ਕਈਆਂ ਕੁੱਤੇ ਦੁੱਧੀ ਪਾਲੇ ਨੇ, ਕਿਤੇ ਸੋਨਾ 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 ਆਏ, ਕਿਤੇ ਕੰਨਾ ਵੇਚਣ ਵਾਲੇ ਨੇ। ਵਾ ਮੌਲਾ ਤੂੰ ਆਪਣੀਆਂ ਕੁਦਰਤਾਂ ਦੇ ਕੈਸੇ ਸੋਨੇ ਨਕਸ਼ੇ ਕੱਟੇ ਨੇ, ਹੈ ਕਿ ਕੋਈ ਵੱਲ ਅੰਗੂਰਾਂ ਦੀ ਹੈ, ਕੁਝ ਮਿੱਠੇ ਨੇ ਕੁਝ ਖੱਟੇ ਨੇ। ਹੈ ਦੋ ਭਰਾ ਮਾਂ ਪਿਓ ਜਾਏ, ਇੱਕ ਮੁਸ਼ਰਕ ਹੈ ਇੱਕ ਮਵਾਹਿਦ ਹੈ। ਹੈ ਦੋ ਭਰਾ ਮਾਂ ਪਿਓ ਜਾਏ, ਇੱਕ ਮੁਸ਼ਰਕ ਇੱਕ ਮਵਾਹਿਦ ਹੈ, ਇੱਕ ਮੰਨਦਾ ਕਈ ਖੁਦਾਵਾਂ ਨੂੰ, ਇੱਕ ਆਂਦਾ ਅੱਲਾ ਵਾਹਿਦ ਹੈ, ਇੱਕ ਬਿਦਤਾਂ ਉੱਤੋਂ ਮਰ ਜਾਂਦੇ ਨੇ, ਇੱਕ ਸੁਨਤਾ ਉੱਤੋਂ ਕੱਟ ਜਾਂਦੇ ਨੇ, ਪਰ ਹੈ ਇੱਕੋ ਹੀ ਵੱਲ ਅੰਗੂਰਾਂ ਦੀ, ਕੁਝ ਮਿੱਠੇ ਨੇ ਕੁਝ ਖੱਟੇ ਨੇ। ਮੇਰੇ ਪਾਕ ਪੈਗੰਬਰ ਇਸਲਾਮ ਦੇ ਸਹਾਬਾ ਨੇ ਲਿਆ ਕੁਰਾਨ ਨਾਜ਼ਲ ਹੋਇਆ, ਫੌਰਨ ਅਮਲ ਕਰਕੇ ਦਿਖਾਇਆ, ਸਾਹਮਣੇ ਮੁਹਾਜ਼ਰ ਬੈਠਾ, ਭਾਈ ਜਾਨ ਮੇਰੇ ਦੋ ਮਕਾਨ ਨੇ, ਇੱਕ ਤੁਸੀਂ ਰੱਖ ਲਓ ਇੱਕ ਮੈਂ ਰੱਖ ਲੈਂਦਾ, ਮੇਰੇ ਦੋ ਬਾਗ ਨੇ ਇੱਕ ਤੁਸੀਂ ਰੱਖ ਲਓ ਇੱਕ ਮੈਂ ਰੱਖ ਲੈਂਦਾ, ਔਰ ਸ਼ਾਇਦ ਚਸ਼ਮੇ ਫਲਕ ਨੇ ਇੰਝ ਦਾ ਮੰਜ਼ਰ ਨਾ ਤੱਕਿਆ ਹੋਏ। ਫਰਮਾਉਂਦੇ ਨੇ ਮੇਰੇ ਭਾਈ ਜਾਨ ਮੇਰੀਆਂ ਦੋ ਬੀਵੀਆਂ ਨੇ, ਇੱਕ ਨੂੰ ਮੈਂ ਤਲਾਕ ਦੇ ਦਿੰਦਾ ਉਹਦੀ ਇੱਜ਼ਤ ਪੂਰੀ ਹੋ ਜਾਣ ਤੋਂ ਬਾਅਦ, ਤੁਸੀਂ ਨਿਕਾਹ ਕਰਕੇ ਆਪਣਾ ਘਰ ਵਸਾ ਲਵੋ। ਅੱਲਾ ਅੱਲਾ, ਅਤੇ ਉਹ ਵੀ ਅੱਗੋ ਨਬੀ ਦਾ ਸਿਹਾਬੀ ਏ, ਗੱਲ ਇਖਲਾਸ 'ਤੇ ਆ ਕੇ ਮੁੱਕਦੀ ਏ। ਫਰਮਾਨ ਲੱਗੇ ਭਾਈ ਜਾਨ ਤੁਹਾਡੇ ਮਕਾਨ ਤੁਹਾਨੂੰ ਮੁਬਾਰਕ, ਤੁਹਾਡੇ ਬਾਗ ਤੁਹਾਨੂੰ ਮੁਬਾਰਕ, ਤੁਹਾਡੀਆਂ ਬੀਵੀਆਂ ਤੁਹਾਨੂੰ ਮੁਬਾਰਕ, ਮੈਨੂੰ ਮਦੀਨੇ ਦਾ ਮੇਨ ਬਾਜ਼ਾਰ ਦੱਸੋ, ਮਿਹਨਤ ਮੈਂ ਕਰਾਂਗਾ ਰਹਿਮਤ ਰੱਬ ਫਰਮਾ ਦੇਵੇਗਾ, ਮਿਹਨਤ ਮੈਂ ਕਰਾਂ। ਸਾਡੇ ਵਾਲਾ ਵੀ ਹਾਲ ਨਹੀਂ ਵੀ ਚਲੋ ਜੀ ਠੀਕ ਹੈ ਜੀ ਜੋ ਆ ਗਿਆ ਬਸ ਠੀਕ ਹੈ, ਫਰਮਾਉਂਦੇ ਨੇ ਮਿਹਨਤ ਮੈਂ ਕਰਾਂਗਾ ਰਹਿਮਤ ਰੱਬ ਐ ਦਿੰਦੇ ਨਹੀਂ ਜੇ ਜੋ ਸਾਡੇ ਹਾਲ। ਇਮਾਨ ਨਾਲ ਦੱਸੋ ਇਹ ਮੌਸਮ ਬਾਰਿਸ਼ਾਂ ਦਾ ਜੇ, ਇਹ ਰੱਬ ਦੀ ਨਾਰਾਜ਼ਗੀ ਜੇ, ਜ਼ਿਮੀਦਾਰ ਫਸਲਾਂ ਤਿਆਰ ਖੜੀਆਂ ਨੇ, ਹਾਲਾਂਕਿ ਇਸ ਮੌਸਮ 'ਚ ਤਾਂ ਬਾਰਿਸ਼ ਦੀ ਕਣੀ ਦੀ ਜ਼ਰੂਰਤ ਨਹੀਂ, ਪਰ ਪਤਾ ਇਹ ਚੱਲਦਾ ਅਸਾਂ ਆਪਣੇ ਰੱਬ ਨੂੰ ਨਾਰਾਜ਼ ਕੀਤਾ। ਇਹ ਕੁਰਾਨ ਕਹਿ ਰਿਹਾ, ਮੈਂ ਨਹੀਂ ਕਹਿ ਰਿਹਾ। ਰੱਬ ਮਹਸ਼ਰਤਨੀ ਮਨ ਆਰਜ਼ਾ ਅਨ ਜ਼ਿਕਰੀ ਫਇਨਾ ਲਹੂ ਮਈਸ਼ਤਨ ਜ਼ੰਕਾ। ਅੱਲਾ ਸੋਹਣਿਆ ਗੱਲ ਕੀ ਫਰਮਾਇਆ, ਇਹਨਾਂ ਮੇਰੇ ਜ਼ਿਕਰ ਤੋਂ ਮੂੰਹ ਫੇਰ ਲਿਆ, ਮੈਂ ਇਹਨਾਂ ਦੀ ਮਾਇਸ਼ਤ ਤੰਗ ਕਰ ਦਿੱਤੀ, ਇਹਨਾਂ ਕੁਰਾਨ ਤੋਂ ਮੂੰਹ ਫੇਰ ਲਿਆ। ਓਏ ਸੋਹਣਿਆ, ਅਸਾਂ ਕੁਰਾਨ ਤੋਂ ਮੂੰਹ ਫੇਰਿਆ, ਅਸਾਂ ਰੱਬ ਦੇ ਜ਼ਿਕਰ ਤੋਂ ਇਰਾਜ਼ ਕੀਤਾ, ਅੱਲਾ ਨੇ ਰਿਜ਼ਕ ਅੰਦਰ ਬਰਕਤ ਉਠਾ ਲਈ ਹੈ। ਅੱਲਾ ਅੱਲਾ, ਮੇਰੇ ਪਾਕ ਪੈਗੰਬਰ ਇਸਲਾਮ ਦੇ ਸਹਾਬਾ ਕੁਰਾਨ ਤੇ ਫੌਰਨ ਅਮਲ ਕਰਕੇ ਦਿਖਾਉਂਦੇ ਨੇ। ਅੱਲਾ ਅੱਲਾ, ਵਾਯੂ ਸਿਰੂਨ ਅਲਾ ਅੰਫੁਸੀਮ ਵਲਾਉ ਕਾਨਾ ਬਿਹਿਮ ਖਸਾਸਾ। ਕੁਰਾਨ ਦੀ ਆਇਤ ਨਾਜ਼ਲ ਹੋਈ, ਹਜ਼ਰਤ ਅਬੂ ਹੁਰੈਰਾ ਸਭ ਕਹੋ ਰਜ਼ੀ ਅੱਲਾਹ ਤਾਲਾ
ਫਿਰ ਕਹਿ ਦਿਓ ਰਜ਼ੀ ਅੱਲਾਹ ਤਾਲਾ ਅਨਹੁ। ਮਸਜਿਦ ਨਬਵੀ ਦੇ ਸੇਨ 'ਚ ਨਾ ਲੇਟੇ ਨੇ ਹਜ਼ਰਤ ਅਬੂ ਬਕਰ ਆਏ। ਹਰ ਕਰਦੇ ਨੇ ਅਬੂ ਬਕਰ ਮੈਨੂੰ ਇਸ ਆਇਤ ਦਾ ਮਾਨਾ ਤੇ ਦੱਸਿਆ ਜੇ ਵਯੂ ਤੁਈ ਮੂਨ ਤਾਮ ਅਲਾ ਹੁਬਿਹੀ ਮਿਸਕੀਨਨ ਵਯਤੀਮ ਵਾਸੀਰ। ਆਇਤ ਦਾ ਤਰਜਮਾ ਦੱਸਿਆ, ਹਜ਼ਰਤ ਅਬੂ ਬਕਰ ਚਲੇ ਗਏ, ਉਮਰ ਆ ਗਏ, ਉਮਰ ਜ਼ਰਾ ਮੈਨੂੰ ਇਸ ਆਇਤ ਦਾ ਮਫਹੂਮ ਤੇ ਦੱਸਿਆ ਜੇ, ਤਰਜਮਾ ਦੱਸਿਆ, ਚਲੇ ਗਏ। ਥੋੜ੍ਹੀ ਦੇਰ ਬਾਅਦ ਆਮਿਨਾ ਦੇ ਲਾਲ ਤਸ਼ਰੀਫ ਲਾਏ। ਸੁਬਹਾਨ ਮੇਰੇ ਪਾਕ ਪੈਗੰਬਰ ਇਸਲਾਮ, ਹਜ਼ੂਰ ਮੈਨੂੰ ਇਸ ਆਇਤ ਦਾ ਮਾਨਾ ਤੇ ਦੱਸਿਓ, ਵਾਯੋ ਤਈ ਮੂਨਤਾਮੀ ਕਹੋ। ਸੁਬਹਾਨ ਅੱਲਾ, ਵਾਯੋ ਤਈ ਮੂਨਤਾਮ ਅਲਾਹੁਬੀ। ਮੇਰੇ ਆਕਾ ਮੁਸਕਰਾ ਕੇ ਫਰਮਾਉਂਦੇ ਨੇ, ਅਬੂ ਹੁਰੈਰਾ ਇੰਜ ਲੱਗਦਾ ਜਿਵੇਂ ਭੁੱਖ ਲੱਗੀ ਆ। ਬਾਜ਼ੂ ਤੋਂ ਪਕੜ ਲਿਆ। ਮੇਰੇ ਪਾਕ ਪੈਗੰਬਰ ਹੀ ਸਲਾਮ ਫਰਮਾਉਂਦੇ ਨੇ, ਅਬੂ ਹੁਰੈਰਾ ਜਾ ਘਰ ਇੱਕ ਦੁੱਧ ਦਾ ਪਿਆਲਾ ਆਇਆ। ਹਜ਼ਰਤ ਅਬੂ ਹੁਰੈਰਾ ਨੇ ਦੁੱਧ ਦਾ ਪਿਆਲਾ ਲਿਆ, ਬਾਜ਼ੂ ਮੇਰੇ ਪਾਕ ਪੈਗੰਬਰ ਹੀ ਸਲਾਮ ਦੀ ਖਿਦਮਤ 'ਚ ਪੇਸ਼ ਕੀਤਾ। ਅਤੇ ਹਜ਼ਰਤ ਅਬੂ ਹੁਰੈਰਾ ਨੇ ਸੋਚਿਆ ਵੀ ਹਜ਼ੂਰ ਮੈਨੂੰ ਹੀ ਫਰਮਾਨਗੇ, ਕਿਉਂਕਿ ਜ਼ਾਹਰ ਬਾਤ ਹੈ ਭੁੱਖ ਲੱਗੀ ਹੈ, ਆ ਫਰਮਾਨਗੇ ਅਬੂ ਹੁਰੈਰਾ ਪੀ ਲੈ। ਅਤੇ ਮੇਰੇ ਆਕਾ ਫਰਮਾਉਂਦੇ ਨੇ, ਅਬੂ ਹੁਰੈਰਾ ਜਾ ਅਸਹਾਬੇ ਸੁਫਾ ਨੂੰ ਬੁਲਾ ਕੇ ਲਿਆ। ਅਸਹਾਬੇ ਸੁਫਾ ਨੂੰ ਹਜ਼ਰਤ ਅਬੂ ਹੁਰੈਰਾ ਨੇ ਬੁਲਾਇਆ। ਅਤੇ ਆਉਂਦੇ ਨੇ 70-72 ਸਿਆਬਾ। ਮੈਂ ਸੋਚਿਆ ਇੰਨੇ ਮੌਲਵੀਆਂ 'ਚੋਂ ਇੱਕ ਦੁੱਧ ਦਾ ਪਿਆਲਾ ਅਤੇ ਮੈਨੂੰ ਕੀ ਲੱਭਣਾ। ਖੈਰ ਆਰਡਰ ਆਮਿਨਾ ਦੇ ਲਾਲ ਦਾ ਸੀ, ਹੁਕਮ ਮੁਸਤਫਾ ਦਾ ਸੀ, ਸੱਲੱਲਾਹੁ ਅਲੈਹਿ ਵਸੱਲਮ ਬੁਲਾਇਆ। ਆ ਫਰਮਾਉਂਦੇ ਨੇ, ਅਬੂ ਹੁਰੈਰਾ ਸੱਜੇ ਪਾਸਿਓ ਸ਼ੁਰੂ ਹੋ ਜਾ ਤੇ ਇੱਕ ਇੱਕ ਨੂੰ ਬੁਲਾਉਂਦਾ ਜਾ। ਫਰਮਾਉਂਦੇ ਨੇ ਮੈਂ ਦੁੱਧ ਦਾ ਪਿਆਲਾ ਲਿਆ, ਇੱਕ ਨੂੰ ਬੁਲਾਇਆ, ਦੂਜੇ ਨੂੰ ਬੁਲਾਇਆ, ਵਾਰੀ ਵਾਰੀ ਤੀਜੇ 'ਚ ਅਤੇ ਨਾਲ ਅੱਡੀਆਂ ਚੁੱਕ ਚੁੱਕ ਵਹਿੰਦੇ ਹੋਣਗੇ ਵੀ ਕੋਈ ਸ਼ਾਇਦ ਬਚੀ ਵੀ ਹੈ ਕਿ ਨਹੀਂ। ਫਰਮਾਉਂਦੇ ਨੇ ਮੈਂ 70 ਸਿਹਾਬਾਂ ਨੂੰ ਦੁੱਧ ਪੇਸ਼ ਕੀਤਾ ਅਤੇ 70-72 ਸਿਹਾਬਾਂ ਤੋਂ ਬਾਅਦ ਦੁੱਧ ਉਂਜ ਦਾ ਉਂਜੀ ਪਿਆਲੇ ਅੰਦਰ ਮੌਜੂਦ। ਮੈਂ ਅਰਜ਼ ਕੀਤੀ, ਅੱਲਾਹ ਦੇ ਨਬੀ ਜੀ ਹੁਣ ਤੁਸੀਂ ਵੀ ਨੌਸ਼ ਫਰਮਾ ਲਓ। ਅਤੇ ਮੇਰੇ ਆਕਾ ਫਰਮਾਉਂਦੇ ਨੇ, ਅਬੂ ਹੁਰੈਰਾ ਹੁਣ ਮੈਂ ਰਹਿ ਗਿਆ ਜਾਂ ਤੂੰ ਰਹਿ ਗਿਆ ਵਾਂ? ਅਤੇ ਅਬੂ ਹੁਰੈਰਾ ਪੀ ਲੈ ਆਉਂਦੇ ਨੇ, ਮੈਂ ਹਜ਼ਰਤ ਅਬੂ ਹੁਰੈਰਾ ਆਉਂਦੇ ਨੇ, ਭੁੱਖ ਮੈਨੂੰ ਅੱਗੇ ਲੈ, ਮੈਂ ਦੁੱਧ ਪੀਤਾ। ਆ ਫਰਮਾਉਂਦੇ ਨੇ, ਅਬੂ ਹੁਰੈਰਾ ਹੋਰ ਪੀ ਲੈ, ਮੈਂ ਫਿਰ ਦੁਬਾਰਾ ਪੀਤਾ। ਆ ਫਰਮਾਉਂਦੇ ਨੇ, ਅਬੂ ਹੁਰੈਰਾ ਹੋਰ ਪੀ ਲੈ। ਮੈਂ ਅਰਜ਼ ਕੀਤੀ, ਹਜ਼ੂਰ ਹੁਣ ਤੇ 9 ਤੱਕ ਆ ਗਿਆ, ਗੁੰਜਾਇਸ਼ ਬਾਕੀ ਬਚੀ ਕੋਈ ਨਹੀਂ ਹੈ। ਓਏ ਮੀਆਂ ਵਾਲੀ ਬੰਗਲੇ ਵਾਲਿਆ, 70-72 ਸਿਹਾਬਾ ਦਾ ਜੂਠਾ ਕਾਇਨਾਤ ਦੇ ਇਮਾਮ ਨੇ ਆਪਣੇ ਲਬਾਂ ਨਾਲ ਲਗਾ ਲਿਆ। ਇੱਥੇ ਪਿਓ ਦਾ ਜੂਠਾ ਪੁੱਤਰ ਨਹੀਂ ਪੀਂਦਾ, ਮਾਂ ਦਾ ਜੂਠਾ ਧੀ ਨਹੀਂ ਪੀਂਦੀ, ਪਰ ਸਾਡੀਆਂ ਵਡੇਰੀਆਂ ਮਾਈਆਂ ਪੀਣੀ ਨਾ ਨਾ, ਇਕੱਠੇ ਬਹਿ ਕੇ ਰੋਟੀ ਨਾ ਖਾਇਆ ਜੇ ਦੋਏ ਜੀ, ਕਿਤੇ ਨਿਕਾਹ ਨਾ ਟੁੱਟ ਜਾਏ, ਕਿਤੇ ਨਿਕਾਹ ਨਾ ਗੜਬੜ ਹੋ ਜਾਏ। ਔਰ ਅੰਬਾਲੀ ਆਇਸ਼ਾ ਸਿੱਦੀਕਾ ਰਜ਼ੀ ਅੱਲਾਹ ਤਾਲਾ ਨੇ ਬਿਆਨ ਫਰਮਾਉਂਦੀਆਂ ਨੇ, ਜਿੱਥੇ ਪਿਆਲੇ ਤੇ ਮੂੰਹ ਰੱਖ ਕੇ ਮੈਂ ਪੀਂਦੀ, ਉੱਥੇ ਹੀ ਆਮਿਨਾ ਦੇ ਲਾਲ ਆਪਣੀ ਜ਼ਬਾਨ ਮੂੰਹ ਰੱਖ ਕੇ ਪੀਂਦਾ। ਜਿੱਥੇ ਮੈਂ ਮੂੰਹ ਰੱਖ ਕੇ, ਪਿਆਰੇ ਪੈਗੰਬਰ ਇਸਲਾਮ ਦੀ ਸੌਜਾਏ ਮੁਹਤਰਮਾ ਫਰਮਾਉਂਦੀਆਂ ਨੇ, ਜਿਸ ਜਗ੍ਹਾ ਤੇ ਮੈਂ ਮੂੰਹ ਰੱਖ ਕੇ ਪੀਂਦੀ, ਆਮਿਨਾ ਦੇ ਲਾਲ ਅਲੀ ਸਲਾਮ ਵੀ ਉਸੇ ਜਗ੍ਹਾ ਤੇ ਇਰਸ਼ਾਦ ਫਰਮਾਉਂਦੇ, ਆਪ ਖਾਣਾ ਤਨਾਫਲ ਫਰਮਾਉਂਦੇ, ਅੱਲਾਹ ਅੱਲਾਹ। ਮੇਰੇ ਪਾਕ ਪੈਗੰਬਰ ਅਲੀ ਸਲਾਤੋ ਸਲਾਮ ਨੇ ਦੱਸਿਆ ਏ ਵੇ, ਸਮਝਾਇਆ ਏ ਵੇ, ਵਾਯੋ ਸਿਰੋ ਨਾਲਾ ਅਨਗੁਸੀਮ ਵਲਉ ਕਾਨਾ ਬਿਹਿਮ ਖਤਾਸਾ। ਕੁਰਾਨ ਨਾਜ਼ਲ ਹੁੰਦਾ, ਸਿਹਾਬਾ ਫੌਰਨ ਅਮਲ ਕਰਕੇ ਦਿਖਾ ਦਿੰਦੇ ਨੇ। ਅੱਛਾ ਫਿਰ ਗੱਲ ਮੁੱਕਦੀ ਮਕਾਵਾਂ, ਮੇਰਾ ਪੀਰ ਮੁਹੰਮਦ ਜਿਹੜਾ ਆਮਿਨਾ ਦਾ ਲਾਲ ਜੇ ਤੇਰਾ ਵੀ ਕੋਈ ਐਸਾ ਹੈ ਤੇ ਸਾਨੂੰ ਵੀ ਵਿਖਾ ਲੋਏ। ਮੇਰਾ ਪੀਰ ਮੁਹੰਮਦ ਜਿਹੜਾ ਕਹਿ ਦਿਓ ਸੱਲੱਲਾਹੁ, ਉਹ ਫਿਰ ਕਹਿ ਦਿਓ ਬਦੀ ਨੂੰ ਡਰ ਕੋਈ ਨਹੀਂ, ਸੱਲੱਲਾਹੁ
علیہ وسلم میرا پیر محمد جڑا آمیناں دا لال جے تیرا بھی کوئی ایسا ہے تے سانوں بھی وخال ہوئے پیر میرا سونا سید لا سانیا آکھ نہیں سی اتا اٹھی آئیاں جا جوانیاں او شرم تے حیا والی او شرم تے حیا والی چل گیا چالے اور پتا جے کون ہے میرا پیر فاطمہ دا ابا نانا حسن تے حسین دا فاطمہ دا ابا نانا حسن تے حسین دا دنیا نو دس گیا وال رہن سین دا تار گئیاں قسمتاں جو اوئے تار گئیاں قسمتاں جو رل بیٹھے نالے میرا پیر محمد جیڑا آمین دا لال اور پیارے پیغمبر علیہ السلام دے بارے سن لو لوکو اے وہابیاں دا پیر جے وارث جے جڑا پیر اور اپنی اپنی قسمت کسے دے حصے کوئی مولوی آیا ہے کسے دے حصے کوئی خطیب آیا ہے کسے دے حصے کوئی امام آیا ہے کسے دے حصے کوئی بزرگ آیا ہے کسے دے حصے کوئی آیا اور کسے دے حصے کوئی آیا اور ساڈے حصے اندر رب دا قرآن آیا تے آمینہ دا لال آیا سن لو لوکو اے وہابیاں دا پیر جے بشیر وی نذیر نالے بدر منیر جے ہن پاویں مینوں چنگا کہہ لے پاویں کڈ گال ہوئے پر تیرا بھی کوئی ایسا ہے تے سانوں بھی وخال ہوئے قرآن نازل ہو گیا وَيُؤْثِرُونَ عَلَىٰ أَنفُسِهِمْ وَلَوْ كَانَ بِهِمْ خَصَاصَةٌ پیارے پیغمبر علیہ السلام دے قرآن نال آپ دی محبت قرآن نال آپ دا پیار اتنا ہے اور صحابہ دی محبت اتنی ہے قرآن نازل ہوندا صحابہ فوراً عمل کر کے دکھاندے اللہ رب العزت کو دعائے اللہ سانو بھی قرآن نال سچی محبت نصیب فرمائے آمین تے کہہ دیو اللہ سانو قرآن نال حقیقی محبت نصیب فرما دے اور قرآن نو پڑھن دی توفیق عطا فرما دے قرآن پڑھیا کرو ایدیاں برکات بڑیاں نے رحمتاں بڑیاں نے اللہ دی رحمت دا نزول ہویا کردا ہے اللہ سانو عمل دی توفیق عطا فرمائے واخر دعوانا الحمدللہ